ਆ ਬੰਦੇ ਦੀ ਨਾ ਆ ਵੀਡੀਓ ਦਾ ਨਾ ਤੁਸੀਂ ਸਕਰੀਨਸ਼ਾਟ ਮਾਰੋ, ਇਹਨੂੰ ਪ੍ਰਿੰਟ ਆਊਟ ਕਢਾਓ ਤੇ ਉੱਥੇ ਰੱਖ ਲਓ ਜਿੱਥੇ ਤੁਹਾਡਾ ਪਾਸਪੋਰਟ ਰੱਖਿਆ ਹੁੰਦਾ। ਕਿਉਂਕਿ ਪਾਸਪੋਰਟ ਨੇ ਤੁਹਾਨੂੰ ਦਿੱਲੀ ਦਾ 에ਅਰਪੋਰਟ ਅੱਡਾ ਲੰਘਾਉਣਾ ਤੇ ਆਹ ਬੰਦਿਆਂ ਨੇ ਜਾਂ ਤਾਂ ਤੁਹਾਨੂੰ ਉਸ ਅੱਡੇ ਤੱਕ ਲੈ ਕੇ ਜਾਣਾ ਤੇ ਜਾਂ ਇਹ ਸੱਜਣੋ ਜਦੋਂ ਤੁਸੀਂ ਉਧਰੋਂ ਉਤਰੇ ਤਾਂ ਇਹਨਾਂ ਨੇ ਲਿਆ ਕੇ ਘਰੇ ਤੇਲ ਇਹ ਬੰਦਿਆਂ ਨੇ ਚਵਾਉਣਾ, ਉਹ ਵੀ ਇੱਕੋ ਪਾਸੇ ਦਾ ਕਿਰਾਇਆ ਲੈ ਕੇ। ਮਾਮੇ ਦਾ, ਮਾਸੀ ਦਾ, ਭੂਆ ਦਾ, ਚਾਚੇ ਦਾ, ਤਾਏ ਦਾ ਮੁੰਡਾ ਲੇਟ ਹੋ ਸਕਦਾ। ਇਹ ਆ ਬੰਦੇ